ਠੀਕ ਹੋ ਗਿਆ ਇਹਦੇ ਤਿੰਨ ਪ੍ਰੋਸੀਜਰ ਹੁੰਦੇ ਆ ਅੱਛਾ ਠੀਕ ਹੋ ਗਿਆ ਪਹਿਲੇ ਇਹਨੇ ਨਿਕਲਣਾ ਹੁੰਦਾ ਅੱਛਾ ਠੀਕ ਹੋ ਗਿਆ ਫਿਰ ਸਖਤ ਹੋਣਾ ਹੁੰਦਾ ਫਿਰ ਇਸ ਤੋਂ ਬਾਅਦ ਨਰਮ ਹੋਣਾ ਉਹਨੇ ਦੇ ਵਿੱਚ ਨਮਕ ਦਵਾਂਗੇ ਨਾ ਨਮਕ ਨਾਲ ਪਾਣੀ ਦਾ ਕਤਰਾ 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 ਦਾ ਪਾਣੀ ਸਾਰਾ ਖਤਮ ਹੋਏਗਾ ਤੇ ਆਸ ਦਾ ਫਿਰ ਖਤਮ ਹੋਏਗਾ ਠੀਕ ਹੋ ਨਮਕ ਇਹਦੇ ਵਿੱਚ ਜਿੰਨੇ ਵੀ ਰਸੌਲੀ ਕੋਈ ਵੀ ਸਾਫ ਪਾਣੀ ਨਮਕ ਵਿੱਚ ਪਾ ਦੇ उस बच्चे दे कान ना कटो ओदी मां नूं 2 किलो देसी घी दो फिर मैनूं पता लगे तुसीं शौक करदे आ ठीक हो गया कान कटना कादा शौक होया इहदे बेचारे बेवकूफ लारे काम आ के जानवर नूं बेचारे नूं तकलीफ देनी ओदे कान वड़ गए इसे तरह नहीं इसे तरह जी शौक दे विच तां म्यार इस चाहिदा वी जानवर किको अच्छा वा किहड़ी वी अच्छी सेवा वा किको ज्यादा जानवर आ सांभे होए आ जानवर जो बाहरों खरीदना इस तो थले वाला जानवर अस खरीदना ही नहीं ਜਿਵੇਂ ਕਿ ਨਹੀਂ ਉਹ ਆਉਂਦੀ ਫਿਰ ਸ਼ਾਇਦ ਸਹੀ ਓਰੀਜਨਲ ਬ੍ਰੀਡ ਦੇ ਵਿੱਚ ਵੀ ਸ਼ੌਕ ਦੇ ਵਿੱਚ ਹੀ ਆ ਬੱਚੀ ਕਿਸ ਬੱਕਰੀ ਹੈ ਰਸੋਲੀ ਵਾਲੀ ਵੀ ਹੈ ਉਹ ਹੀ ਪਾਠ ਹੋ ਜੀਦਾ ਮੈਂ ਤੁਹਾਨੂੰ ਆ ਦੇਖੋ ਨਾ ਇਹ ਦਿਖਾ ਦੇ ਸਾਲੇ ਤਾਂ ਨਹੀਂ ਜੀ ਇਹ ਸਵੈਲਿੰਗ ਹੋ ਰਹੀ ਹੈ ਇਹਦੀ ਨੂੰ ਸਮਝ ਆ ਰਹੀ ਹੈ ਕਿ ਕੀ ਕਰ ਉਹਨਾਂ ਕੋਲ ਨਹੀਂ ਥੱਲੇ ਪਾਣੀ ਆਇਆ ਵਾ ਇਹਨੂੰ ਭੋਰਾ ਸਿਰਿੰਜ ਮਾਰਾਂ ਤੇ ਨਿਕਲ ਜਾਣਾ ਵਾ बर्फ की टकोर नहीं देनी बे पाने छिटे मारो सुबारे पानी दे पठिया जो भी पठे होंगे ठीक हो गया तो बया पानी पठिया कम करता कि नहीं करता जिस टाइम पता बर्फ की टकोर दोगे उन्होंने पठे मजबूत हो जाएंगे ये जरा कोई फाल्ट आ रहा पठिया का आ रहा खत्म हो जाएगा दो भैन वा कि भैन भरा वा एक अच्छा है भरा एक भरा और डब्बा जा पहले लेला पैदा होया कि लेली हुई है बकरी अपने घर दी नहीं सी घर दी हूं इसने बकरा किला खोल बंदे जी कूड़ मारी जाते बेतहाशा जे बिचों गल लभी तस्दीक पूछिए जो सही गल दसीए मन कोई तैयार ही नहीं की वजह है इना झूठ का तो कूड़ का तो इना मार दे कल तुम सरनारे से देखे तो कि कूड़ मारी जाते हैं कूड़ से कूड़ मारी जाते जो उन्होंने सही ओरिजिनल गल पूछिए कोई गल नहीं यार पता की मैं तुम एक गल दसदा वा कि एक शायद का म्यार होंदा वा 14 लाख रुपए तू अज एक बकरी बेच लूंगा कल कितों खरीदूंगा तेरी जिंदगी हले पई है 40 साल 40 साल तक तू 50 जानवर खरीदने तू 14 लाख कितों 50 लऊंगा नहीं ले सकते फिर हर शायद एक म्यार होंदा उत्तों हद उहदी तां नहीं जांदी पता की यार शौक दी जिहड़ा मेरी जिहड़ी आई थी यार समझ कम करदे ना बजुर्गो के बकरी जिहड़ी है ना 1.5 लाख तक उहदा रेट बहुत
हर आम माड़े बंदे वास्ते अगर तुहाडा 1.5 लाख का जानवर असीं तुसीं साल दे 10 जानवर बेच लैंदे आ 10 तैयार कर लैंदे आ तां 15 लाख रुपया वा इसे तरह ही नहीं नहीं मैं उंझ तुहानूं मैं दसां दिया इह जिहड़ा 14-15 लाख का ना कोई खरीद सकदा ना कोई बेच सकदा मैं कल भी इन्हां दी गल मैनूं इन्हें यही गल सुनाई आ मैं आप सारा जमाना फिरिया वा दुनिया घूमिया वा इन्ना महंगा जानवर खरीद के कित्थों पूरे मैं तुहानूं दस मैं तुहानूं दे जाणा 14 लाख का जानवर कित्थों पूरे करूंगे किवें पूरे होगे जी कीमा साहब बंदे जो 1 लाख दी बकरियां खरीदते हैं जो बेचते हैं कम से कम भी 500 बंदा ऐसा दिखाऊंगा जिंदा 100-200 का छेड़ फिरन दिया वा ठीक है 50-60 जानवर के छेड़ फिरन दे जिहड़े 14 लाख वाले बंदे मैनूं दिखाण किन्ने ओह कामयाब आ किन्ने उहनां को माल फिरन दे आ उहदे घरां दे की हालात आ ਇਹ ਅਸੀਂ ਰੱਖਿਆ ਵਾ ਆਪਣੀ ਖੁਸ਼ਹਾਲੀ ਵਾਸਤੇ ਨਾਲ ਹੈਗਾ ਇਹ ਸ਼ੌਕ ਦੋਵੇਂ ਕੰਮ ਦੋ ਕੰਮ ਇਹ ਜਾਨਵਰ ਕਰਾਉਂਦਾ ਵਾ ਠੀਕ ਹੋ ਗਿਆ ਪਹਿਲੇ ਖੁਸ਼ਹਾਲੀ ਲਿਆਵੇ ਫਿਰ ਸ਼ੌਕ ਕਰਾਵੇ ਨਿਹਰਾ ਸ਼ੌਕ ਕੁਛ ਨਹੀਂ ਜਿਹੜਾ ਬੰਦਾ ਪਹਿਲੇ ਤੇ ਸ਼ੌਕ ਕਰਨਾ ਸ਼ੁਰੂ ਕਰਨ ਦਾ ਕਦੀ ਕਾਮਯਾਬ ਨਹੀਂ ਹੋ ਸਕਦਾ ਪਹਿਲੇ ਖੁਸ਼ਹਾਲੀ ਲਿਆ ਕੇ ਆਵੇ ਤੁਸੀਂ ਦੋ ਜਾਨਵਰ ਖਰੀਦੇ ਧੱਕ 12-14 ਜਾਨਵਰ ਹੋ ਜਾਣ ਤੁਸੀਂ ਉਹਨਾਂ 12-14 ਜਾਨਵਰ 'ਚੋਂ ਦੋ ਸ਼ੌਕ ਕਰੇ ਰੱਖੋ 6-7 ਜਾਨਵਰ ਤੁਸੀਂ ਸੇਲ ਵੀ ਕੀਤੇ ਹੋਣ ਤੁਹਾਡਾ ਆਪਣਾ ਜਿਹੜਾ ਰੋਜ਼ੀ ਦਾ ਜ਼ਰੀਆ ਪਤਾ ਕੀ ਚੀਜ਼ ਇਹ ਗੱਲ ਹੈ ਬੱਕਰੀਆਂ ਵਾ ਬੱਕਰੀਆਂ ਕਿਹੜੀਆਂ ਤੁਸੀਂ ਮੈਨੂੰ ਦੋ ਬੱਕਰੀਆਂ ਦੇ ਦਿਓ 5 ਸਾਲਾਂ ਬਾਅਦ ਆ ਕੇ ਮੈਨੂੰ ਉਹਨਾਂ ਦੋਵਾਂ ਦਾ ਹਿਸਾਬ ਨਹੀਂ ਹੋਣਾ ਮੇਰੇ ਕੋਲ ਕਿੰਨੀਆਂ ਵਾ ਦੋ ਬੱਕਰੀਆਂ ਮੈਨੂੰ ਦੇ ਦਿਓ 5 ਸਾਲਾਂ ਤੋਂ ਬਾਅਦ ਮੇਰੇ ਕੋਲ ਇਹ ਨਹੀਂ ਪਤਾ ਲੱਗਣਾ ਮੇਰੇ ਕੋਲ ਕਿੰਨੀਆਂ ਵਾ ਇਹਦੇ ਵਿੱਚ ਇੰਨੀ ਬਰਕਤ ਆ ਹੈ ਕਿ ਨਹੀਂ ਹੈ ਠੀਕ ਹੋ ਗਿਆ ਦੋ ਦੋ ਬੱਚੇ ਵੀ ਦੇਈ ਜਾਵੇ 2 ਸਾਲ ਤੱਕ ਬੱਕਰੀ ਨੇ ਦੋ ਦੋ ਬੱਚੇ ਦੇ ਦਿੱਤੇ ਉਹਨੇ ਪਿਛਲੇ ਬੱਚਿਆਂ ਫਿਰ ਬੱਚੇ ਦੇ ਦੇਣੇ ਬੋਤਲ ਦੀ ਚਾਹ ਪੀਣੀ ਆ ਤੇ ਬੱਕਰੀ ਦੇ ਦੁੱਧ ਹੀ ਪੀਣੀ ਆ ਤੇ ਇਹ ਜਿਹੜਾ ਆ ਇੱਥੇ ਜਿਹੜਾ ਸ਼ੌਕ ਅਸੀਂ ਕਾਹਦੇ ਵਾਸਤੇ ਕਰੀਦਾ ਹੁਣ ਮੈਂ ਸਾਰੇ ਚੱਕਰਾਂ ਦੇ ਵਿੱਚ ਨਾ ਗਿਆ ਵਾਂ ਕਿ ਅਸੀਂ ਜਾਨਵਰ ਅੱਛਾ ਰੱਖੀਦਾ ਕਿ ਸਾਡਾ ਇੱਕ ਨਾਂ ਹੋਵੇ ਸਾਡੇ ਜਾਨਵਰ ਦਾ ਇੱਕ ਮਿਆਰ ਹੋਵੇ ਠੀਕ ਹੋ ਗਿਆ ਜਿਸ ਟਾਈਮ ਸਾਡੇ ਜਾਨਵਰ ਦਾ ਇੱਕ ਨਾਂ ਵੀ ਬਣ ਜਾਂਦਾ ਔਰ ਮਿਆਰ ਵੀ ਬਣ ਜਾਂਦਾ ਫਿਰ ਆ ਜਿਹੜਾ 12-14 ਲੱਖ ਵਾਲਾ ਵਾ 15 ਲੱਖ ਵਾਲਾ ਚੱਕਰ ਉਹ ਬਹੁਤ ਔਖਾ ਵਾ ਤੁਸੀਂ ਗਰੀਬ ਬੰਦੇ ਆ ਤੁਸੀਂ ਆਪਣਾ ਇੱਕ ਸਕੋਰ ਬਰਾਬਰ ਕਰ ਲਓ ਯਾਰ ਅਸੀਂ ਇੰਨੇ ਦਾ ਜਾਨਵਰ ਰੱਖਣਾ ਵਾ ਇੰਨੇ ਦਾ ਦੇਣਾ ਵਾ ਉਹਨੂੰ ਦੱਸ ਦੇਣਾ ਸੀਗਾ ਤੁਸੀਂ ਦੱਸਿਆ ਨੀ ਆ ਪਹੁੰਚ ਗਏ ਅੱਛਾ ਆ ਜਿਹੜੀ ਹੁਣ ਬੱਕਰੀ ਤੁਸੀਂ ਰਸੌਲੀ ਕੱਟੀ ਆ ਅਗਰ ਇਸ ਤਰ੍ਹਾਂ ਦੀ ਬੱਕਰੀ ਤੁਸੀਂ ਬਾਜ਼ਾਰ ਚੋਂ ਲੈਂਦੇ ਆ ਤੁਹਾਡੇ ਕੋਲ ਪੈਸੇ ਵੀ ਮੌਜੂਦ ਆ ਕਿੰਨੇ ਦੀ ਖਰੀਦਦੇ ਆ ਬਾਹਰੋਂ ਆਪਾਂ ਨੂੰ ਮਿਲੇ ਤੁਸੀਂ 3-4 ਲੱਖ ਦੀ ਲੈ ਲਓਗੇ ਬਿਲਕੁਲ ਦੇਖ ਲਓ ਮੈਂ ਤੁਹਾਨੂੰ ਬੱਕਰੀਆਂ ਦਿਖਾ ਦੇਣੀਆਂ ਚੈੱਕ ਕਰਾ ਦੇਣੀਆਂ ਵਾ ਸ਼ੌਕ ਦਾ ਕੋਈ ਮੁੱਲ ਨਹੀਂ ਪੁੱਤਰ ਨਹੀਂ ਸ਼ੌਕ ਆਪਣੀ ਜਗ੍ਹਾ ਵਾ ਮੈਂ ਸ਼ੌਕ ਨੂੰ ਸਮਝਦਾ ਹਾਂ ਸ਼ੌਕ ਨੂੰ ਮੈਂ ਸਮਝਦਾ ਹਾਂ ਗੱਲ ਨੂੰ ਸਮਝੋ ਜਿਹੜੀ ਮੈਂ ਅਗਲੇ ਨੂੰ ਤੁਹਾਨੂੰ ਗੱਲ ਕਰ ਰਿਹਾ ਸੀ ਨਾ ਜੀ ਉਹੀ ਗੱਲ ਕਰ ਰਿਹਾ ਸਹੀ ਮੈਂ ਸਮਝਦਾ ਹਾਂ ਗਾ ਪਤਾ ਕੀ ਜਾਨਵਰ ਬਤਾਓ ਆ ਜਿਹੜਾ ਮਾਲ ਹੈ ਮੈਂ ਤਾਂ ਮਾਲ ਬਤਾਓ ਕਿ ਉਹਨਾਂ ਤੁਹਾਨੂੰ ਫਾਇਦਾ ਦੇਗਾ ਦੁੱਧ ਦੇ ਹਿਸਾਬ ਨਾਲ ਸਿਰਫ ਆਹ ਇੱਕ ਬੰਦਾ ਗਾਹਕ ਨਿਕਲਣਾ ਕੋਈ ਵੀ ਗਾਹਕ ਨਿਕਲਣਾ ਜਿਸ ਟਾਈਮ ਅਸੀਂ ਲੱਖ ਦਾ ਵੇਚਣਾ ਵਾ ਤੁਸੀਂ ਹੈ ਨੀ ਗਾਹਕ ਸਿਰਫ ਆਹ ਇੱਕ ਬੰਦਾ ਗਾਹਕ ਨਿਕਲਣਾ ਆਹ ਸਾਰੇ ਗਾਹਕ ਮੈਂ ਜ਼ਿੰਦਗੀ 'ਚ ਅੱਜ ਤਾਈਂ ਮੈਨੂੰ ਨਹੀਂ ਇਹ ਪਤਾ �ੱਗਾ ਮੈਨੂੰ ਬੰਦਿਆਂ ਨੇ ਕਿਹਾ ਕਿ ਆਹ ਫਲਾਣਾ ਬੰਦਾ ਫਲਾਣਾ ਬੰਦਾ ਜਾਨਵਰ ਨਹੀਂ ਵੇਚਦਾ ਮੈਂ ਕਿਹਾ ਜਿਹੜਾ 50-100 ਲੱਖ ਦਾ ਕਰ ਦੋ ਕਿੱਦਾਂ ਨਹੀਂ ਵੇਚਦਾ ਠੀਕ ਹੋ ਗਿਆ ਤੇ ਮੈਨੂੰ ਕਈਆਂ ਬੰਦਿਆਂ ਨੇ ਆ ਕੇ ਵੀ ਕਿਹਾ ਕਿ ਸਾਡਾ ਜਾਨਵਰ ਨਹੀਂ ਯਾਰ ਵੇਚਦਾ ਉਹ ਮੈਂ ਕਿਹਾ ਜੇ ਤੁਹਾਡਾ 10 ਆ ਰਹਾ ਤੁਹਾਨੂੰ 7 ਦਾ ਵੇਚ ਲਓ ਕਿਵੇਂ ਨਹੀਂ ਵੇਚਦਾ ਠੀਕ ਹੋ ਗਿਆ ਇਹ ਜੇ ਤੁਹਾਡੇ ਵਿੱਚ ਇਹ ਕਾਨੂੰਨ ਫਿੱਟ ਹੋ ਜਾਵੇ ਤੇ ਤੁਸੀਂ ਕਦੇ ਵੀ ਨਾਕਾਮ ਨਹੀਂ ਹੋ ਸਕਦੇ ਬੱਕਰੀ 5-4 ਸਾਲਾਂ 'ਚ ਤੁਹਾਡਾ ਏਡ ਗੇਡ ਪੂਰਾ ਕਰ ਜਾਂਦੀ ਆ ਇੱਕ ਤੁਸੀਂ ਆਹ ਸਸਤੀ ਵੇਚ ਲਈ ਹੈ ਨਾ ਤੇ ਆਹਨੇ ਕੋ 5-4 ਸਾਲਾਂ 'ਚ ਤੁਹਾਨੂੰ ਕੋ ਉਹੋ ਜਿਹਾ ਸ਼ਕੀਨ ਬੰਦਾ ਲਿਆ ਕੇ ਖੜਾ ਕਰ ਹੀ ਦੇਣਾ ਇਸੇ ਤਰ੍ਹਾਂ ਹੀ ਨਹੀਂ ਅੱਛਾ ਉਹ ਜਿਸ ਬੱਕਰੀ ਦੇ ਵਿੱਚ ਚਿੱਟਾ ਰੰਗ ਆ ਉਹ ਇਹਨਾਂ ਦੇ ਵਿੱਚੋਂ ਨੇ ਉਹ ਇਹਨਾਂ ਦੇ ਵਿੱਚੋਂ ਬੱਕਰਾ ਦੁੱਧ ਦਾ ਚਿੱਟਾ ਪਿਆ ਬੱਕਰਾ ਚਿੱਟਾ ਪਿਆ
ਰਾਜਨਪੁਰੀ ਬੱਕਰਾ ਛੱਡਿਆ ਬੱਕਰੀ ਜਿਹੜੀ ਹੋਈ ਅੱਜ ਤੱਕ ਆਪਣੀ ਜ਼ਿੰਦਗੀ ਜ਼ਿਆਦਾ ਤੋਂ ਜ਼ਿਆਦਾ ਦੁੱਧ ਕਿਸ ਬੱਕਰੀ ਚੋਂ ਲਿਆ ਅਸਾਂ ਹੋ ਬੱਕਰੀ ਰੱਖੀ ਨਹੀਂ ਨਾ ਪਹਿਲੇ ਜਤਲਾ ਹਣੀ ਦੀ ਜਤਲ ਕਿਸੇ ਜ਼ਮਾਨੇ ਚ ਅੱਛਾ ਉਹ ਫਿਰ ਵੇਚ ਦਿੱਤੀ ਆ ਉਹ ਬਾਅਦ ਇਹ ਆ ਸਾਰ ਦੇ ਜਾ ਕੇ ਦੁੱਧ ਪੁੱਤਰ ਦੇ ਜਾਨ ਚਾਰ ਜਵਾਕ ਵੀ ਪਾ ਲੈਣ ਤਿੰਨ ਵੀ ਪਾ ਲੈਣ ਸਭ ਚਾਹ ਪਾਣੀ ਬਣਾਉਂਦੇ ਇਹਨਾਂ ਦੀ ਚਾਹ ਪਾਣੀ ਚਲਦੀ ਇਹਨਾਂ ਸਾਰੇ ਕੋਲ ਮਿੱਠਾ ਰੇ ਉਹ ਤਾਂ ਗੱਲ ਤਾਂ ਜਿਵੇਂ ਗੱਲ ਠੀਕ ਹੈ ਜਿਹੜੀਆਂ ਤੁਸੀਂ ਪਹਿਲੇ ਜਤਲਾ ਰੱਖੀਆਂ ਹੁੰਦੀਆਂ ਸੀ ਉਹ ਦੁੱਧ ਦੇ ਹੱਕ ਜੋ ਬਿਹਤਰ ਰਹੀਆਂ ਤਾਂ ਦਿਨੇਗਾ ਜੀ ਸਾਰੇ ਬਿਹਤਰ ਜੀ ਦੁੱਧ ਦੇ ਹੱਕ ਪੰਜਾਬ ਦੇ ਬੰਦੇ ਦੇ ਗੁੱਜਰ ਸਾਰੇ ਕੋਲ ਹਾਂਜੀ ਉਹਦੇ ਤੁਹਾਡੇ ਬੱਕਰੀਆਂ ਦੇ ਛਣ ਛੋਟੇ ਨੇ ਯਾਰ ਤੁਹਾਡੇ ਦੁੱਧ ਕੋਈ ਉਹ ਜਿਹੜੇ ਨੇ ਬੰਦੇ ਉਖੇੜਾ ਅੱਜ ਚੋਈ ਫਿਰ ਪਰਸੋਂ ਜਾ ਕੇ ਚੋਈ ਫਿਰ ਥਣ ਵਧਣੇ ਲੰਮੇ ਹੋਣੇ ਅਸੀਂ ਤਾਂ ਤਿੰਨ ਡੰਗ ਚੋਂਦੇ ਹਾਂ ਦਿਹਾੜੀ 'ਚ ਇੱਕ ਸਮਝ ਲਓ ਇਸ ਗੱਲ ਥਣ ਛੋਟੇ ਬਾਕੀ ਨੇ ਹੋਣਾ ਦੁੱਧ ਦੇ ਸਾਲਮ ਗੋਸ਼ਤ ਨਹੀਂ ਹੋਣਾ ਬੋਟੀ ਨਹੀਂ ਹੋਣੀ ਥਣਾਂ ਦੇ ਵਿੱਚ ਸਿਰਫ ਦੁੱਧ ਹੀ ਦੁੱਧ ਹੋਣਾ ਹੈ ਜਿੰਨਾ ਕੁ ਮਹਿੰਗਾ ਉਹਨੂੰ ਦੁੱਧ ਦੀ ਇਹਲੇ ਹੁਣ ਕਿਸੇ ਬੱਕੀ ਦਾ ਸੱਚ ਲਾ ਛੱਡੇ ਇਹਨੂੰ ਗੋਸ਼ਤ ਨਹੀਂ ਹੋਣਾ ਵਿੱਚ ਨਰਮ ਨਰਮ ਆਏ ਤਾਂ ਗੱਲ ਮੈਂ ਨਰਮ ਅਤੇ ਇੱਕ ਜ਼ਿਆਦਾ ਤੋਂ ਜ਼ਿਆਦਾ ਦੁੱਧ ਕਿਸ ਬੱਕਰੀ ਦਾ ਮਿਣਾ ਕੋਈ ਨਹੀਂ ਪੁੱਤਰ ਅਸਾਂ ਮਿਣਦੇ ਕੋਈ ਨਹੀਂ ਨਾ ਲੈ ਲੈ ਤੂੰ ਚੋ ਲਈਆਂ ਬਸ ਇਵੇਂ ਘਰ ਦਾ ਮਸਲਾ ਹੈ ਸਾਡਾ ਕੁਛ ਜੇ ਮੈਂ ਸੁਬਹ ਆਵਾਂ ਤੜਕੇ ਤੇ ਚੈੱਕ ਕਰ ਸਕਦਾ ਵੀ ਕਿੰਨਾ ਕਿੰਨਾ ਨਿਕਲਦਾ ਵਾ ਚਾਰ ਚਾਰ ਕਿਲੋ ਨਿਕਲਦਾ ਤਿੰਨ ਤਿੰਨ ਕਿਲੋ ਨਿਕਲਦਾ ਸੋਇਆ ਕੋਈ ਨਹੀਂ ਕੀ ਚੈੱਕ ਕਰੇਗਾ ਤਾਂ ਸੋਇਆ ਨੂੰ ਕੋਈ ਲੈ ਲੈ ਬੱਕਰੀਆਂ ਸੋਇਆ ਨਹੀਂ ਨਹੀਂ ਸੋ ਖਾ ਲੈਣ ਉਹ ਚੋਆ ਦੇ ਦੁੱਖ ਮਾਰਨਗੇ ਅੱਛਾ ਬੱਕਰੀਆਂ ਸੋ ਪਾਉਣ ਫਿਰ ਮੈਨੂੰ ਆਖਾਂਗਾ ਤਾਂ ਆਵੇਂ ਤੂੰ ਮਿਣ ਲਵੇਂ ਬੇਸ਼ੱਕ ਦੁੱਧ ਲੇਕਿਨ ਜਿਹੜੀਆਂ ਸੋਇਆ ਨੇ ਮਿਲਾ ਦਿੰਦੇ ਨੇ ਜਾ ਬਾਦ ਇਹਨੂੰ ਤਾਂ ਤਾਂ ਸੰਗਤ ਹੋਣਾ ਜਾ जंगल छापी पाली किकर पालिया बेरी पाली पठे कपाह चार ली कोई जंतर इसे तरह दोनों काम आप कर लेंगे खल वंडा पा के भी देख लेंगे चुकर जरा वा भी पा के वेख लेंगे झाड़ी झूने चार के वेख लेंगे कोई हौला नहीं ਤੇ ਇਹ ਆ ਜਿਹੜੀ ਰੂਟੀਨ ਤੁਹਾਡੀ ਹੈ ਨਾ ਇਹਨੂੰ ਥੋੜਾ ਜਿਹਾ ਬਦਲੋ ਇਸ ਤਰ੍ਹਾਂ ਕਸਮੇ ਕਿ ਆ ਜਿਹੜੀ ਤੁਹਾਡੇ ਰੇਟਾਂ ਦੀ ਰੂਟੀਨ ਆ ਇਹਨੂੰ ਜਿਲੇ ਤੁਸੀਂ ਬਦਲ ਜਾਓਗੇ ਨਾ ਤੁਸੀਂ ਕਾਮਯਾਬ ਹੋ ਜਾਓਗੇ ਮੇਰੀ ਇਹ ਗੱਲ ਆ ਜੀ ਇੱਕ ਵਾਰੀ ਇਹਨੇ ਕਿਵੇਂ ਦੇਊ ਖੁਲਾਸਾ ਅਸਾਂ ਨਹੀਂ ਦੇ ਸਕਦੇ ਅਗੋ ਮਿਲ ਜਾਏ ਨਹੀਂ ਨਾ ਜਦ ਮਿਲ ਜਾ ਰਹਾ ਨੇ ਫਿਰ ਬੰਦਾ ਦੇਂਦਾ ਰਹੇ ਕਿੰਨੇ ਘਰ ਆ ਤੁਸੀਂ ਟੋਟਲ ਇਸ ਜਾਨਵਰ ਦਾ ਸ਼ੌਕਾਂ ਨੇ ਧਾਦੇ ਅੰਦਾਜ਼ੇ ਦੇ ਵਿੱਚ ਇਸ ਏਰੀਆ ਦੇ ਵਿੱਚ ਇਸ ਜ਼ਿਲ੍ਹੇ ਕਿੰਨੇ ਘਰ ਆ ਕਿੰਨੇ ਜ਼ਿਲ੍ਹੇ ਦੇ ਹੈ ਸਹੀ ਕਿ 50 60 ਬੱਕਰਵਾਲ ਹੋ 50 60 ਬੱਕਰਵਾਲ 50 60 ਬੱਕਰਵਾਲਾਂ ਦੇ ਵਿੱਚ ਇਹ ਤਾਂ ਕਾਨੂੰਨ ਚੱਲ ਸਕਦਾ ਯਾਰ ਜੇ ਤੱਕ ਉਹ ਬਾਹਰ ਵਾਲਾ ਬੰਦਾ ਬੱਕਰੀ ਖਰੀਦੇ ਤੁਸੀਂ ਦੁੱਧ 10 ਲੱਖ ਦੀ ਹਾਂ ਜੇ ਅਸੀਂ ਖਰੀਦੀਏ ਬੱਕਰਵਾਲ ਹੀ ਤੇ ਸਾਨੂੰ ਤੁਸੀਂ ਬੱਕਰੀ ਦੋ ਮੁਨਾਸਬ ਲੱਖ ਸਵਾਲ ਇਹ ਕਾਨੂੰਨ ਹੋ ਸਕਦਾ ਕਿ ਨਹੀਂ ਹੋ ਸਕਦਾ ਆਪਸ ਦੇ ਵਿੱਚ ਆਪਸ ਮੁਨਾਸਬ ਕਰਦੇ ਨੇ ਆਪਸ ਦੇ ਵਿੱਚ ਹੋ ਸਕਦਾ ਕਾਨੂੰਨ ਕਿ ਨਹੀਂ ਨਹੀਂ ਹੋ ਸਕਦਾ ਸਾਹਿਬ ਹਰ ਕੋਈ ਛੱਕ ਨਹੀਂ ਆਪਸ ਚ ਵੀ ਨਹੀਂ ਮੁਨਾਸਬ ਕਰਦੇ ਨੇ ਛੱਕ ਰੱਖਦਾ ਹਰ ਬੰਦਾ ਹੀ ਛੱਕ ਆਪਣਾ ਰੱਖਦਾ ਮੇਰੀ ਗੁੱਡੀ ਚੜ੍ਹੇ ਇਹ ਕੌਣ ਰੱਖਦਾ ਮੇਰੀ ਗੁੱਡੀ ਹਰੇ ਹਰ ਕੋ ਆਪਣੇ ਦਾ ਰੇਟ ਜ਼ਿਆਦਾ ਹੈ ਗੱਲ ਕਰ ਰਹੇ ਨੇ ਪਹਿਨਾ ਇਹਨੇ ਦਾ ਮਕਸਦ ਇਹ ਕਿ ਆਪਣੀ ਇਹ ਬਰੀਡ ਹੈ ਨਾ ਇਹਨੇ ਚ ਜਾਨ ਹੈ ਜੀ ਇਹ ਕੋਨ ਆਪਾਂ ਕਾਰੋਬਾਰ ਦੇਣ ਸਕਦੋ ਇਹ ਕੋਨ ਆਪਾਂ ਕਮਾ ਸਕਦੋ ਕਿਉਂ ਕਹਿ ਨਹੀਂ ਕਮੇ ਦੇ ਪੇ ਇਹ ਕੱਲ ਦੇ ਆਜ ਪਰਸੋਂ ਦੇ ਆਜ ਮੈਨੇ ਇਹ ਗੱਲ ਕਰਨੀ ਨਾ ਯਾਰ ਜਿੰਟਾ ਜਾਨਵਰ ਇਤਨਾ ਅੱਛਾ ਹੈ ਛੜਾਉਂ ਕੋ ਸ਼ੋਕ ਕਿਤੇ ਰੱਖੀ ਕਰੋ ਜੀ ਸ਼ੋਕ ਹੈ ਸ਼ੋਕ ਹੈ ਠੀਕ ਹੈ ਬੰਦਾ ਕੇ ਚਾਰ ਲੈ ਲਿਓ ਤੋ ਹੋਰ ਕੀ ਵਿੱਚ ਲੈ ਕੇ ਜਾਣਾ ਸਾਰਿਆਂ ਵਿੱਚ ਜਿਹੜੇ ਵਾਲੇ ਤੁਹਾਡੀ ਸਲਾਹ ਮੇਰੀ ਗੱਲ ਸੁਣੋ ਜਿਹੜੇ ਤੁਸੀਂ ਜਾਨਵਰ ਦਾ ਰੇਟ ਮੁਨਾਸਬ ਰੱਖੋਗੇ ਨਾ ਹਰ ਆਮ ਬੰਦਾ ਵੀ ਖਰੀਦੇਗਾ ਉਹਨੂੰ ਵੀ ਇਹਦੀ ਕਦਰ ਦਾ ਪਤਾ ਚੱਲ ਜਾਏਗਾ ਇਹਨਾਂ ਪੰਜ ਸੱਤ ਲੱਖ ਰੁਪਇਆ ਸੁਣਾ ਕੇ ਨਾਲ ਡਰਾ ਦਈਏ ਇਹਨੇ ਸਵੇਰੇ ਨੀ ਸਾਡੇ ਨਾਲ ਚੱਲਣਾ ਚਲੋਗੇ ਤੁਸੀਂ ਨਹੀਂ ਤੁਸੀਂ ਦੱਸੋ ਕਿ ਇੱਕ ਬੰਦਾ ਨਵਾਂ ਕੰਮ ਚ ਮੈਂ ਲੈ ਕੇ ਆ ਰਿਹਾ ਵਾ ਉਹਨੂੰ 5-4 ਲੱਖ ਰੁਪਈਏ ਚ ਆ ਕੇ ਡਰਾ ਦੀ ਏਰੀਆ ਵੀ ਤਾਂ ਦੇ ਦੇ ਇਹ ਬਾਬਾ ਸਾਡੇ ਏਰੀਆ ਦੇ ਨੇ ਜੇ ਅਗਰ ਕੋਈ ਆਪਣਾ ਬੰਦਾ ਲਏਗਾ ਤਾਂ ਉਹਦੇ ਨਾਲ ਮੁਨਾਸਬ ਗੱਲ ਨਹੀਂ ਹੋ ਸਕਦੀ ਉਹਨਾਂ ਦਾ ਮਤਲਬ ਇਹ ਵੀ ਪਤਾ ਕੀ ਮੁਨਾਸਬ ਕਰੋਗੇ ਨਾ ਇੱਕ ਸਰਕਲ ਬਣੇਗਾ ਸਾਰੇ ਖੁਸ਼ਹਾਲ ਹੋ ਜਾਓਗੇ ਮੈਂ ਵੀ ਥੋੜਾ ਵਿਜ਼ਿਟ ਜਿਹੜਾ ਇਹਨਾਂ ਦਾ ਤਰੀਕਾ ਕਰ ਰਿਹਾ ਨਾ ਮੈਂ ਇਸ ਵਾਸਤੇ ਇਹਨਾਂ ਦੇ ਕੋਲ ਆ ਜਾਂਦਾ ਇਹਨਾਂ ਦਾ ਤਰੀਕਾ ਹੈ ਬਾਕੀਆਂ ਨੂੰ ਬਹੁਤ ਬਿਹਤਰ ਪਰ ਮੈਂ ਸਹੀ ਦੱਸਾਂ ਠੀਕ ਹੈ ਇਹਨਾਂ ਨੇ ਇੱਕ ਦੋ ਜਾਨਵਰ ਆਪਣੇ ਨੁਮਾਇਸ਼ਾਂ ਰੱਖੇ ਨੇ ਬਾਕੀ ਇਹਨਾਂ ਨੇ ਰੈਗੂਲਰ ਆਪਣੇ ਹਿਸਾਬ ਨਾਲ ਰੱਖਿਆ ਜਾਨਵਰ ਇਹਨਾਂ ਕੋਲ ਮਿਲ ਵੀ ਜਾਂਦਾ ਸੇਲ ਵੀ ਕਰ ਦਿੰਦੇ ਨੇ ਉਹ ਬਾਕੀ ਜਿਹੜੇ ਗੱਲ ਕਰਦੇ ਨਾ ਜਿਹੜੇ ਕੱਲ੍ਹ ਉਹਨਾਂ ਨੇ ਟੋਨ ਸੀ ਉਹਨਾਂ ਦਾ ਵਾਕਈ ਇਹ ਤਰੀਕੇਕਾਰ ਹੈ ਕਿ ਬੰਦਾ ਕੋਈ ਆਏ ਨਾ ਬਸ ਇੱਕ ਨੂੰ ਫਸਾ ਲਓ ਉਹਨੂੰ ਛੁਰੀ ਫੇਰ ਲਓ ਬਾਅਦ ਪਤਾ ਨਹੀਂ ਇਹਦੇ ਇੱਕ ਜਾਨਵਰ 'ਚ ਉਸੇ ਸਾਰਾ ਕਰਨਾ ਵੇਚਣੀ ਨਹੀਂ ਅਸਲ ਲਈ ਹੈ ਸੁਣੋ ਵੇਚਣੀ ਕੋਈ ਨਹੀਂ ਜਿਹੜੇ ਦੋ ਫੰਕਸ਼ਨ ਅਸੀਂ ਇਹ ਵੀ ਕਰਨੇ ਆ
फिर असं ये देखना है कि अज तो 5 साल पहले झाड़ियां का बाड़ा सी हुण साडा जालियां का बाड़ा बने बकरियां एडियां उच्चियां जाके बैठन ठीक हो गया फिर पंजा चौं सालों साडी ख्वाहिश नहीं सको एक छोटी मोटी गड्डी भी हो जाए क्यों साडा काम ही है यार जिले असं इन्हां सारे रूलों नूं फॉलो करना फिर अतियां चालियां जानवरां तीन चालियां जानवरां दे उत्ते साडा गुजारा नहीं असीं कर रहे हां गुजारा 70 80 जानवरां दे कमाना एक होर चीज है 70 80 जानवरां दे असीं जावांगे 70 80 जानवर सानूं पता लगेगा हुण असीं हर साल दा 100 जानवर अपना बेचना वा 160 जानवर पैदा कराने 60 रखने 100 बेचना मैं चाचा नूं सवाल कीता सी चाचा हुण तूं 30 साल पहले तुहाडे कोल किन्ने जानवर सन अज तुसीं मैं आख्या सी 60 70 जानवर मैं आख्या अज तुहाडे कोल चंगा वड्डा जानवर किन्ना तुसीं आख्या 15 जानवर एवें गल होई ਤੁਹਾਨੂੰ ਉੱਤੇ ਜਾਣਾ ਚਾਹੀਦਾ ਸੀ ਨਾ ਅਗਰ ਤੁਸੀਂ ਕਮਾ ਰਹੇ ਹੋ ਮਹਿੰਗਾਈ ਦਾ ਮਹਿੰਗਾਈ ਕਾ ਤੋਂ ਮਾਲ ਵੀ ਮੁਲਕ ਖਾ ਲੱਖ ਰੁਪਏ ਦਾ ਲੱਖ ਰੁਪਏ ਦਾ ਗੱਲ ਖਾ ਗਿਆ ਸਿਰਫ ਇਹਨੂੰ ਤਾਂ ਮਹਿੰਗਾ ਆਣਾ ਚਾਹੀਦਾ ਨਾ ਮੇਰੀ ਇਹੀ ਗੱਲ ਤਾਂ ਹੋਈ ਨਾ ਮੇਰੀ ਇਹ ਗੱਲ ਨਾ ਜੇ ਲੱਖ ਬਹੁਤਾ ਮਹਿੰਗਾ ਹੋ ਗਿਆ ਯੰਤਰ ਮਹਿੰਗਾ ਯੰਤਰ ਮਹਿੰਗਾ ਹੋ ਗਿਆ ਨਾ ਜੇ ਆ ਜਾਂਦਾ ਸੀ ਰੇਟ ਕਰਦਾ ਨਾ ਮناسب ਠੀਕ ਹੋ ਗਿਆ ਤੁਹਾਨੂੰ ਪਤਾ ਵਾ ਕਿ ਸਾਕੋ ਹਮ 100 ਬੱਕਰੀ ਆ ਅਸੀਂ ਉਹਦੇ ਚ 30 ਵੇਚਣੀਆਂ 15 ਆਪਣੀਆਂ ਰੱਖਣੀਆਂ 15 ਜਾਨਵਰ ਨੂੰ ਖਿਲਾਣੀਆਂ ਤੇ ਤੁਹਾਡਾ ਨਿਜ਼ਾਮ ਚੱਲੇ ਬਿਲਕੁਲ ਸਹੀ ਕਿਵੇਂ ਬਣਾਈ ਹੈ ਕਿਦੋਂ ਲੈ ਕੇ ਦੇ ਮੈਨੂੰ 20 ਬੱਕਰੀਆਂ ਦਾ ਮੈਂ ਰਲਾਵਾ ਨਾ ਲੈ ਦੇ ਤੂੰ ਬਾਬਾ ਮੈਨੂੰ ਇਹ ਬਾਬਾ ਮੈਨੂੰ ਪੈਸੇ ਨਾਲ ਮੁਕਤ ਤੂੰ 20 ਮੈਨੂੰ ਪੁਚਾ ਦੇ ਮੈਂ ਰੱਖ ਤੇ ਮੈਂ ਬਾਬਾ ਕਸਮ ਮੈਂ ਤੇਰੇ ਏਰੀਆ ਦੇ ਵਿੱਚ ਇੱਕ ਸਾਰ ਰਹਿ ਜਾਵਾਂ ਨਾ ਜਿਹੜੀ ਬੱਕਰੀ ਤੂੰ ਮੇਰੇ ਕੋਲ 4 ਲੱਖ ਮੰਗਿਆ ਨਾ ਮੈਂ 40,000 ਚ ਕਰਾ ਦਵਾਂ ਸੱਚੀ ਗੱਲ ਹੋਸੇ ਬਾਬਾ ਸਹੀ ਸਿੱਖ ਜੀ ਠੀਕ ਹੋ ਗਿਆ ਮੈਂ 4 ਲੱਖ ਦੀ ਖਰੀਦਾਂ ਮੈਂ ਮੁੜ ਕੇ ਉਹਨੂੰ 40 ਲੱਖ ਚ ਕਰਾ ਦਵਾਂ 40,000 ਚ ਕਰਾ ਦਵਾਂ ਵਜ੍ਹਾ ਉਹਦੀ ਕਾਦੀ ਕਿ ਭਾਈ ਸਾਹਿਬ ਮੈਂ 40,000 ਚ ਕਰੂੰਗਾ ਤਾਂ ਮੈਂ ਅਗਲੇ 20 ਸਾਲ ਬਚਣਾ ਵਾ ਠੀਕ ਹੋ ਗਿਆ ਤੇ ਪਿਛਲੇ ਸਾਰੇ ਬੰਦੇ ਨੂੰ ਪਤਾ ਲੱਗ ਜਾਣਾ ਇਦਾਂ ਦਾ ਖੂਬਸੂਰਤ ਮਾਲ ਤੇ ਇਦਾਂ ਦਾ ਸਸਤਾ ਮਾਲ ਕਿਤੋਂ ਨਹੀਂ ਲੱਭਦਾ ਤੇ ਮੈਂ ਇਹਨੂੰ ਭਲਾ ਕੀ ਕਹਿਣਾ ਚੀਮਾ ਸਾਹਿਬ ਸਾਲ ਬਾਅਦ ਤੁਹਾਨੂੰ ਜਾਨਵਰ ਦੇਣਾ ਪੈਸੇ ਦਿਖਾਓ ਇਹਨੇ ਪੈਸੇ ਲੈ ਕੇ ਪਹਿਲੇ ਭੱਜਣਾ ਠੀਕ ਹੋ ਗਿਆ ਕਾਰੋਬਾਰ ਦਾ ਤਰੀਕਾ ਫਿਰ ਪਤਾ ਕੀ ਇਹਨਾਂ ਦੇ ਪੈਸਾ ਤਰੀਕਾ ਨਾਲ ਆਪਣੇ ਦਾ ਸਹੀ ਖੜੇ ਹੋ ਨਹੀਂ ਤੁਹਾਡੇ ਤਰੀਕੇ ਜਿਹੜਾ ਤੁਸੀਂ ਕਾਰੋਬਾਰ ਕੀਤਾ ਹੈ ਤੁਸੀਂ ਜਾਨਵਰ ਪਿਛਾ ਨੂੰ ਲਿਆਉਂਦੇ ਨੇ ਕਮਾਇਆ ਵੀ ਕੋਈ ਲੰਮਾ ਚੌੜਾ ਨਹੀਂ ਦੇ ਹਿਸਾਬ ਨਾਲ ਆਖ ਦਿਓ ਤੁਹਾਡੇ ਜਾਨਵਰ ਗਾਂ ਨੂੰ ਵਧਣ ਰੇਟ ਇੱਕ ਜਗ੍ਹਾ ਤੇ ਰੁਕ ਜਾਵੇ ਠੀਕ ਹੋ ਗਿਆ ਇੱਕ ਜਗ੍ਹਾ ਤੇ ਰੇਟ ਤੁਹਾਡਾ ਰੁਕ ਜਾਵੇ ਤੁਹਾਨੂੰ ਪਤਾ ਅਸੀਂ ਜੰਤਰ ਫਲਾਣੇ ਬੰਦੇ ਕੋਲ ਇੰਨੇ ਦਾ ਹੀ ਖਰੀਦਣਾ 5 ਸਾਲ ਵਾਲੇ ਦਾ ਭਾਈ ਅਸੀਂ ਇੰਨੇ ਦਾ ਹੀ ਖਰੀਦਣਾ ਸਾਡੀ ਬੱਕਰੀ 5 ਸਾਲਾਂ ਤੱਕ ਇੰਨੇ ਦੀ ਵਿਕਣੀ ਹੈ ਸਮਝ ਆਈ ਮੇਰੀ ਗੱਲ ਦੀ ਕਿ ਨਹੀਂ ਤੇ ਜਿਹੜੇ ਤੁਹਾਨੂੰ ਬੱਕਰੀਆਂ ਦਾ ਕਹਿੰਦਾ ਯਾਰ ਫਲਾਣਾ ਦਾ 14 ਲੱਖ ਇਸ ਬੱਕਰੀਆਂ ਦਾ ਮੰਗਦੇ ਆ ਤਾਂ ਕੋ ਵੀ 10-10 ਲੱਖ ਆ ਰਹੀਆਂ ਜੰਤਰ ਦਾ ਲੱਖ ਭਰੋ ਕੀ ਹੋਣ ਲੱਗਾ ਤੁਸੀਂ ਮਾਰ ਖਾ ਜਾਂਦੇ ਆ ਬਿਲਕੁਲ ਐਵੇਂ ਕਿ ਘਰ ਬੈਠੋ ਲੱਤਾਂ ਥੱਕ ਗਿਆ ਬਹਿ ਜਾਓ ਮੰਜੀ ਤੇ ਆ ਜਾਓ ਦੇਖੋ ਨਾ ਇਹ ਵੀ ਤੇ ਇਹ ਕੰਮ ਕਰਦੇ ਨੇ ਨਾ खुशहाल फिर आया चीन चीन ने आखा 300 दी वेचो उन्हें वेचनिया ਯਾਰੇ ਜਮਨ ਵਾਲਾ ਨੇ ਵੀ ਅਸੀਂ ਰੱਖ ਲਈਆਂ ਉਹਨੇ ਕਰੋੜਾਂ ਵੇਚ ਲਈਆਂ ਉਹ ਖੁਸ਼ਹਾਲ ਹੋ ਗਿਆ ਇਹ ਕਾਰੋਬਾਰ ਦਾ ਸੂਲ ਹੈ ਕਿ ਚੀਜ਼ ਮਗਰ ਚੀਨ ਨੂੰ ਨਹੀਂ ਪਤਾ ਮੈਂ ਲੱਖ ਰੁਪਏ ਦੀ ਵੇਚਾਂ ਉਹਨੂੰ ਪਤਾ ਸੀ ਲੇਕਿਨ ਉਹ ਸਸਤੀ ਕਰਤੀ ਉਹਨੇ ਆਖਿਆ ਮੈਂ ਵੇਚਣੀ ਇੰਨੀ ਕਿ ਜਿਹੜਾ ਜਵਾਕ ਆਉਣਾ ਉਹਦੇ ਹੱਥ ਵੀ ਲੋਕੀ ਦੋ ਦੋ ਘੜੀਆਂ ਲੈ ਕੇ ਰੱਖ ਲੈ ਇਹ ਕਾਰੋਬਾਰ डेरा दिन बना रखेंगे।